ਵੀਰੋ ਕਿੱਦਾਂ ਸਾਰੇ ਤਾਂ ਜਿਹੜੀ ਅੱਜ ਦੀ ਵੀਡੀਓ ਹੋਣ ਵਾਲੀ ਹੈ ਵੀਡੀਓ ਹੋਣ ਵਾਲੀ ਆਪਣੇ ਹੌਲੈਂਡ ਦਾ ਜਿਹੜਾ ਸਲੈਂਸਰ ਆ ਨਿਊ ਹੌਲੈਂਡ 7500 ਦਾ ਜਿਹੜਾ ਸਲੈਂਸਰ ਨਾ ਜਿਹੜਾ ਕਿ ਕਾਫੀ ਲੋਕ ਹੈ ਆਪਦੇ ਟਰੈਕਟਰ ਦੇ ਉੱਤੇ ਲਵਾਉਂਦੇ ਆ। ਤੇ ਅੱਜ ਦੀ ਇਸ ਵੀਡੀਓ 'ਚ ਆਪਾਂ ਗੱਲ ਕਰਨੀ ਕਿ ਤੁਸੀਂ ਜੇ ਜੌਨ ਡੀਅਰ ਉੱਤੇ ਆਹ ਸਲੈਂਸਰ ਲਵਾਉਣਾ ਚਾਹੁੰਦੇ ਆ ਤੁਹਾਨੂੰ ਕੀ ਜਿਹੜੀ ਮੋਡੀਫਿਕੇਸ਼ਨ ਕਰਨੀ ਪੈਣੀ ਹੈ ਨਾ, ਤਾਂ ਵੀਡੀਓ ਨਾਲ ਬਣੇ ਰਹਿਣਾ। ਤਾਂ ਉਸ ਤੋਂ ਪਹਿਲਾਂ ਜਿਹਨੇ ਆਪਣੇ ਚੈਨਲ ਨੂੰ ਯਾਰ ਸਬਸਕ੍ਰਾਈਬ ਨਹੀਂ ਕੀਤਾ ਪਲੀਜ਼ ਸਬਸਕ੍ਰਾਈਬ ਕਰ ਲਓ, ਥੱਲੇ ਜਿਹੜਾ ਲਾਲ ਰੰਗ ਦਾ ਆਈਕਨ ਉੱਤੇ ਟੈਪ ਕਰੋ ਤੇ ਸਬਸਕ੍ਰਾਈਬ ਕਰ ਲਓ ਆਪਣੇ ਚੈਨਲ ਨੂੰ, ਕਿਉਂਕਿ ਆਪਣੇ ਚੈਨਲ 'ਤੇ ਯਾਰ ਇਹੋ ਜਿਹੀ ਵੀਡੀਓ ਆਉਂਦੀ ਰਹਿੰਦੀ ਜੋ ਕਿ ਤੁਹਾਡੇ ਲਈ ਕਾਫੀ ਹੈਲਪਫੁਲ ਹੁੰਦੀਆਂ। ਤਾਂ ਯਾਰ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤਾਂ ਉਦੋਂ ਪਹਿਲਾਂ ਆਪਾਂ ਜੌਨ ਡੀਅਰ ਦੀ ਗੱਲ ਕਰੀ, ਸਭ ਤੋਂ ਪਹਿਲਾਂ ਮੈਂ ਮਹਿੰਦਰਾ ਦੀ ਗੱਲ ਕਰਦਾ, ਦੂਜੇ ਟਰੈਕਟਰ ਦੀ ਗੱਲ ਕਰਦਾ ਨਾ। ਮੈਂ ਨਾ ਇਹਦੀ ਸਭ ਤੋਂ ਪਹਿਲਾਂ ਸਲੈਂਸਰ ਲਾ ਕੇ ਦੇਖਿਆ, ਇਸ ਟਰੈਕਟਰ ਦੇ ਉਹ ਸਲੈਂਸਰ ਨਹੀਂ ਲੱਗਿਆ, ਕਿਉਂਕਿ ਜਿਹੜੀ ਇਹਨਾਂ ਦੀ ਆ ਭੱਠੀ ਵਾਲੀ ਪਾਈਪ ਹੁੰਦੀ ਹੈ ਨਾ, ਇਹ ਪਤਲੀ ਹੁੰਦੀ ਹੈ ਅਤੇ ਉਹ ਥੋੜ੍ਹਾ ਜਿਹੀ ਚੌੜੀ ਹੈ ਅਤੇ ਫਿਟਿੰਗ ਇੱਥੇ ਨਹੀਂ ਸਹੀ ਬੈਠੀ, ਬਹੁਤ ਖੁੱਲ੍ਹਾ ਸੀਗਾ ਨਹੀਂ, ਯਾਨੀ ਕਿ ਫਿਟਿੰਗ ਬੈਠੀ ਸਹੀ ਹੈ ਇੱਥੇ। ਤਾਂ ਮੈਨੂੰ ਕਈ ਵੀਰਾਂ ਨੇ ਕਮੈਂਟ ਵੀ ਕਰੇ ਸੀ, ਕਹਿੰਦੇ ਸਾਡੇ ਕੋਲ ਮਹਿੰਦਰਾ 475 ਹੈ, ਤਾਂ ਉੱਤੇ ਆਈ ਥਿੰਕ ਕੋਈ ਫਿਟਿੰਗ ਨਹੀਂ ਹੋਣੀ, ਇਹਦੀ ਤੁਹਾਨੂੰ ਥੋੜ੍ਹੀ ਮੋਡੀਫਿਕੇਸ਼ਨ ਕਰਾਉਣੀ ਪੈਣੀ ਹੈ। ਠੀਕ ਹੈ, ਜੇ ਤੁਸੀਂ ਚਾਹੋਗੇ ਤਾਂ ਆਪਾਂ ਉਹ ਵੀ ਵੀਡੀਓ ਅਲੱਗ ਤੋਂ ਬਣਾ ਦਾਂਗੇ। ਤਾਂ ਚਲੋ ਹੁਣ ਗੱਲ ਕਰਦੇ ਆਪਾਂ ਜੌਨ ਡੀਅਰ ਦੀ। ਜੌਨ ਡੀਅਰ ਦੀ ਵੀਡੀਓ ਫਿਟਿੰਗ ਕਰਨ ਵਾਸਤੇ ਕੋਈ ਤੁਸੀਂ ਜ਼ਿਆਦਾ ਕੁਝ ਨਹੀਂ ਕਰਨਾ, ਸਲੈਂਸਰ ਲਿਆ ਕੇ ਦੂਜਾ ਸਲੈਂਸਰ ਖੋਲ੍ਹ ਕੇ ਸਲੈਂਸਰ ਫਿੱਟ ਕਰ ਦੇਣਾ, ਸਲੈਂਸਰ ਤੁਹਾਡਾ ਉਦੋਂ ਹੀ ਫਿੱਟ ਹੋ ਜਾਣਾ। ਠੀਕ ਹੈ, ਕੋਈ ਇਹਦੇ ਵਿੱਚ ਤੁਹਾਨੂੰ ਪੈਪ ਦੀ ਕੋਈ ਪ੍ਰੋਬਲਮ ਨਹੀਂ ਹੈ, ਬਸ ਸਿਰਫ ਇੱਕ ਪ੍ਰੋਬਲਮ ਹੈਗੀ ਹੈ, ਜਿਹੜੀ ਇਹਦੀ ਹਾਈਟ ਹੈ ਉਹ ਤੁਹਾਨੂੰ ਜ਼ਿਆਦਾ ਲੱਗੂਗੀ। ਠੀਕ ਹੈ, ਜਦੋਂ ਤੁਸੀਂ ਸਿੱਧਾ ਇਹਨੂੰ ਲਵਾਓਗੇ ਨਾ ਔਰ ਤੁਹਾਨੂੰ ਹਾਈਟ ਥੋੜ੍ਹੀ ਇਹਦੀ ਜ਼ਿਆਦਾ ਲੱਗਣੀ ਹੈ। ਤਾਂ ਤੁਸੀਂ ਕਰਨਾ ਕੀ ਹੈ, ਜੋ ਸਲੈਂਸਰ ਖੋਲੋਗੇ, ਠੀਕ ਹੈ, ਸਲੈਂਸਰ ਤੁਸੀਂ ਦੂਸਰਾ ਖੋਲ੍ਹ ਲਿਆ ਅਤੇ ਫਿਰ ਇਹਦੀਆਂ ਨਾ ਆਹ ਚਾਰ ਜਿਹੜੇ ਨਾਟ ਆ, ਠੀਕ ਹੈ, ਵਿੱਚ ਇਹਦੇ ਨਾਲ ਆਹ ਵਿੱਚ ਨਾਟ ਹੁੰਦੇ, ਇੱਕ ਮਿੰਟ ਰੁਕੋ, ਠੀਕ ਆ, ਉਹ ਉੱਤੇ ਜਿਹੜੇ ਚਾਰ ਨਾਟ ਤੁਹਾਨੂੰ ਦਿਖ ਰਹੇ ਨਾ ਆਹ ਭੱਠੀ ਵਾਲੇ, ਠੀਕ ਆ, ਆਹ ਤੁਸੀਂ ਖੋਲ੍ਹ ਕੇ ਸਾਰਾ ਜਿਹੜੀ ਆਹ ਪੈਪ ਆ ਭੱਠੀ ਵਾਲੀ, ਠੀਕ ਹੈ, ਇਹ ਤੁਸੀਂ ਬਾਹਰ ਕੱਢ ਲੈਣੀ ਹੈ। ਬਾਹਰ ਕੱਢ ਕੇ ਫਿਰ ਤੁਸੀਂ ਇਹਨੂੰ ਸਹੀ 4 ਉਂਗਲਾਂ ਕੱਟ ਕਰਾਉਣਾ। ਠੀਕ ਹੈ, ਮੈਂ ਤੁਹਾਨੂੰ ਫੋਟੋਆਂ ਵੀ ਲਾ ਦੂੰਗਾ ਵਿੱਚ, ਠੀਕ ਆ, ਉਹਨਾਂ ਨੂੰ ਤੁਸੀਂ ਕੱਟ ਕਰਾ ਦਿਓ। ਜਿਹੜੀ ਯਾਨੀ ਕਿ ਇੱਥੇ ਯਾਨੀ ਕਿ ਸਲੈਂਸਰ ਹੈ, ਠੀਕ ਹੈ, ਇੱਥੋਂ ਤੱਕ ਆਪਣੀ ਪਾਈਪ ਹੈਗੀ ਆ, ਪਹਿਲਾਂ ਇੱਥੋਂ ਤੱਕ ਸੀ ਪਾਈਪ ਜੋ ਆਪਣੀ, ਠੀਕ ਹੈ, ਮੈਂ 4 ਉਂਗਲ ਨੂੰ ਕੱਟ ਕਰਾਤਾ। ਉਦੋਂ ਬਾਅਦ ਇਹਦੀ ਫਿਟਿੰਗ ਇੱਕਦਮ ਵਧੀਆ ਆ ਗਈ, ਮੈਂ ਤੁਹਾਨੂੰ ਕੁਛ ਫੋਟੋਆਂ ਵੀ ਦਿਖਾ ਦੂੰਗਾ, ਠੀਕ ਹੈ, ਐਂਡ 'ਚ। ਅਤੇ ਤੁਸੀਂ 4 ਯਾਨੀ ਕਿ 4 ਉਂਗਲਾਂ ਕਟਾਉਣਾ ਜ਼ਰੂਰੀ ਹੈ, ਨਹੀਂ ਤਾਂ ਸਲੈਂਸਰ ਬਹੁਤ ਭੈੜਾ ਲੱਗਦਾ ਇਹ। ਜਦੋਂ ਤੁਸੀਂ 4 ਉਂਗਲਾਂ ਯਾਨੀ ਕੱਟ ਕਰਾ ਦਿੰਦੇ ਹੋ, 4.5 ਉਂਗਲਾਂ ਵੀ ਕਰਾ ਸਕਦੇ ਹੋ, ਯਾਨੀ ਕਿ 4 ਤੁਹਾਨੂੰ ਕਰਾਉਣਾ ਪੈਣੀ 4 ਉਂਗਲਾਂ ਛੋਟਾ। ਅਤੇ ਉਦੋਂ ਬਾਅਦ ਇਹਦੀ ਫਿਟਿੰਗ ਬਹੁਤ ਹੀ ਵਧੀਆ ਆਉਂਦੀ ਟਰੈਕਟਰ 'ਤੇ, ਤੁਹਾਨੂੰ ਮੈਂ ਲੁੱਕ ਦਿਖਾ ਦੇਣਾ, ਦੇਖੋ ਬਹੁਤ ਹੀ ਵਧੀਆ ਲੱਗਦਾ ਉਦੋਂ ਬਾਅਦ ਇਹ। ਠੀਕ ਹੈ, ਤਾਂ 4 ਉਂਗਲਾਂ ਕੱਟ ਕਰਾਉਣਾ ਬਹੁਤ ਜ਼ਰੂਰੀ ਹੈ। ਅਤੇ ਬਾਕੀ ਹੋਰ ਕੋਈ ਚਾਰਾ ਚ ਕਰਨਾ ਨਹੀਂ, ਤੁਸੀਂ ਸਿੱਧਾ ਸਲੈਂਸਰ ਲਿਆ ਕੇ ਫਿੱਟ ਹੋ ਜੂ ਇਹਦੇ। ਠੀਕ ਹੈ, ਅਤੇ ਬਸ ਆਹ ਜਾਲੀਆਂ ਹੁੰਦੀਆਂ ਜੋ ਘਰੇ ਤੁਸੀਂ ਆਪ ਫਿੱਟ ਕਰ ਸਕਦੇ ਹੋ। ਕਈ ਵੀਰਾਂ ਨੇ ਮੇਰੇ ਤੋਂ ਪ੍ਰਾਈਸ ਪੁੱਛੀ ਸੀ ਨਾ ਇਹਦੀ, ਕੋਈ ਕਹਿੰਦੇ 2500 ਦਾ ਹੈ, ਕੋਈ ਕਹਿੰਦੇ 2400 ਦਾ ਹੈ, ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ। ਠੀਕ ਹੈ, ਇਹ ਕੰਪਨੀ ਦਾ ਪ੍ਰੋਡਕਟ ਹੈ ਜਿਹਦੀ ਪ੍ਰਾਈਸ ਸੇਮ ਹੁੰਦੀ ਹੈ। ਇਹਦੀ ਪ੍ਰਾਈਸ ਹੈਗੀ 2375 ਰੁਪਏ। ਠੀਕ ਹੈ, ਹਰ ਥਾਂ 'ਤੇ ਜੇ ਕੁਛ ਵੱਧ ਘੱਟ ਹੈਗੇ ਆ ਹੁੰਦੇ ਆ ਤਾਂ ਤੁਸੀਂ ਉਹਨਾਂ ਨੂੰ ਔਨਲਾਈਨ ਰੇਟ ਕੱਢ ਕੇ ਚੈੱਕ ਕਰਾ ਸਕਦੇ ਹੋ, ਪਰ ਜਿਹੜਾ ਸਹੀ ਰੇਟ ਆ ਹੋਏਗਾ 2375 ਰੁਪਏ ਸਲੈਂਸਰ ਦਾ। ਪਹਿਲਾਂ 2200 ਹੁੰਦਾ ਸੀ, ਹੁਣ ਲੋਕਡਾਊਨ ਕਰਕੇ ਰੇਟ ਥੋੜ੍ਹਾ ਜ਼ਿਆਦਾ ਹੋ ਗਿਆ ਇਹਦਾ। ਅਤੇ ਆਹੀ ਸੀ ਕੁਛ, ਬਾਕੀ ਤੁਸੀਂ ਦੇਖ ਸਕਦੇ ਹੋ ਨਾ, ਬਹੁਤ ਹੀ ਵਧੀਆ ਫਿਟਿੰਗ ਆਈ, ਕੋਈ ਹਿਲਦਾ ਵੀ ਨਹੀਂ। ਠੀਕ ਹੈ, ਇੱਕਦਮ ਪੂਰਾ ਪਰਫੈਕਟ ਫਿਟਿੰਗ ਆਈ ਹੈ, ਅਤੇ ਆਵਾਜ਼ ਦਾ ਵੀ ਕਾਫੀ ਫਰਕ ਪਿਆ, ਕਾਫੀ ਭਾਰੀ ਆਵਾਜ਼ ਹੋ ਗਈ ਹੈ ਪਹਿਲਾਂ ਨਾਲੋਂ। ਅਤੇ ਆਹੀ ਸੀ ਅੱਜ ਦੀ ਵੀਡੀਓ 'ਚ। ਆਈ ਹੋਪ ਜਿਹੜੀ ਤੁਹਾਨੂੰ ਮੇਰੀ ਵੀਡੀਓ ਉਹ ਪਸੰਦ ਆਈ ਹੋਣੀ ਹੈ। ਵੀਡੀਓ ਪਸੰਦ ਆਈ ਪਲੀਜ਼ ਵੀਡੀਓ ਨੂੰ ਲਾਈਕ ਕਰ ਦੇਣਾ, ਚੈਨਲ ਨੂੰ ਕਰ ਦੇਣਾ ਸਬਸਕ੍ਰਾਈਬ, ਤਾਂ ਕਿ ਇਹੋ ਜਿਹੀ ਵੀਡੀਓ ਦਾ ਅਪਡੇਟ ਮਿਲੇ ਤੁਹਾਨੂੰ ਸਭ ਨਾਲੋਂ ਪਹਿਲਾਂ।